गुरु रविदास सभा वैनकूवर दा 40वीं एनीवर्सरी मनाई जा रही है। एक खास सूचना तुहाडे नाल सांझी करनी है। इहदे बाद जिहड़े इन्हां दे ऑर्गेनाइजर ने उन्होंने एक प्रेस रिलीज़ करके जानकारी दी है। कल उन्होंने प्रेस कॉन्फ्रेंस की है कि श्री गुरु रविदास सभा वैनकूवर ये बहुत इस गल दे लई खुश है, दस रही है कि 40वीं एनीवर्सरी श्री गुरु रविदास सभा जिहड़ी है वह इन्हां दे प्रेजिडेंट बिल बसरा उन्होंने अनाउंसमेंट की है, तो ये बहुत सारे इन्होंने समागम करने हैं। वो दसदे आ कि 40 साल पहला जिहड़े इन्हां दे फोर फादर सीगे, इन्हां दे वड्डे सीगे, उन्होंने इत्थे एक विजन डिवेलप किया, एक फोरम लोगों को इकट्ठे होकर बैठने की गल करन दे लई कि भाईचारा आपस में बैठ के किस तरीके गलबात कर सके। रविदासिया कम्यूनिटी इत्थे आना शुरू हुई है कैनेडा दे विच, इत्थे आ के उन्होंने वैसट कोस्ट के 1906 के नेड़े तेड़े इत्थे सैटल होए आ। रैकड जिहड़े हुण तक आउंदे आ उहदे विच बहुत सारे लोग इत्थे आ के वसे आ, दसदे आ वो भी उन्होंने लभे आ कि किस तरह किहड़े लोग पहले सीगे जिहड़े इत्थे आए आ के विक्टोरिया दे विच रहे आ, लोअर मैनलैंड के दूजे हिस्सों के रहे हैं। जिहड़ा श्री गुरु रविदास सभा वैनकूवर आ एस्टैबलिश की गई थी 1982 के, सोशल एजुकेशनल रिक्रिएशनल एक्टिविटीज़ इत्थे हुई, कम्यूनिटी सेंटर उत्थे ऑपरेट किया जाता। इन्हां वल्लों तुसीं सारे इस गल तो भली भांत जाणू आ। गुरु रविदास, डॉक्टर अंबेदकर ते जिहड़े होर संत महात्मा आ उन्हां दे नाल मतलब इत्थे श्री गुरु ग्रंथ साहिब जी का प्रकाश आ सेंटर बर्नवी दे विच एक लोकेटड आ ते बड़ा इंटैगरल पार्ट आ उत्थे दा। तो हुण ये जिहड़ी आ 40th एनीवर्सरी सैलीब्रेट की जा रही है, तो इहनू इहदे विच बहुत कुछ उन्होंने प्रोग्राम करने हैं। स्पोर्ट्स टूरनामेंट ओह कहिंदे एक असीं करवाउणा 11 सितंबर नूं, जिहड़ी रविदासिया हैरीटेज आ उहदी एक सोविनार रिलीज़ करनगे, डॉक्यूमेंट्री वीडियो बनाउणगे, हिस्टरी नूं कैप्चर करना सारे नूं। जिहड़े कुछ परिवार ने पहले उन्हां नूं जिहड़े रविदासिया पायोनियर्स ने फाउंडर्स ने इस ऑर्गेनाइजेशन दे उन्हां नूं रैकोगनाइज़ करनगे। जिहड़ा मल्टीपर्पज़ कंपलैक्स आ उत्थे उहनूं रीकंसट्रक्ट करना आ। कई होर वड्डे कम्यूनिटी दे काम आ जिहड़े उत्थे इन्हां ने प्लैन कीते आ। कल इन्हां ने इस प्रेस कॉन्फ्रेंस दे विच जिहड़े जयबिर दी हुणी जानकारी दित्ती आ। बिल बसरा दे प्रेजिडेंट ने हरभजन महे ते अरनजीत लंगेरी इन्हां सारयां ने उत्थे संबोधन कीता, ते जयबिर दी हुणी इस कॉन्फ्रेंस दे विच लोकां नूं जानकारी दित्ती आ। प्रोग्राम दे आखर दे विच आपां देखदे आ कि इह की कह रहा है। ਕਿਹਦੇ ਬਾਰੇ ਲਿਆਉਣ ਦੀ ਗੱਲ ਹੈਗੀ ਹੈ, ਉਹ ਹੈਗੀ ਹੈ ਸ਼੍ਰੀ ਗੁਰੂ ਰਵਿਦਾਸ ਸਭਾ ਜਿਹੜੀ ਹੋਂਦ ਦੇ ਵਿੱਚ 1982 ਦੇ ਵਿੱਚ ਆਈ ਸੀਗੀ, ਜੁਲਾਈ ਦੇ ਵਿੱਚ ਇਹ ਰਜਿਸਟਰਡ ਹੋ ਗਈ ਸੀ। 40 ਸਾਲ ਤੋਂ ਜਿੱਦਾਂ ਨਾ ਕਿ ਜਿੱਥੇ ਮੈਂ ਦੱਸਿਆ ਸਾਡੇ ਬਜ਼ੁਰਗ ਨੇ ਸੇਵਾ ਨਿਭਾਈ ਹੈਗੀ ਆ, ਉਹਨੇ ਸੋਚਿਆ ਕਿ ਸਾਨੂੰ ਜਦੋਂ ਨਾ ਕਿ ਜਗ੍ਹਾ ਚਾਹੀਦੀ ਹੈਗੀ ਜਿੱਥੇ ਆਪਾਂ ਬੈਠ ਕੇ ਕੁਝ ਗੱਲਾਂ ਬਾਤਾਂ ਕਰ ਸਕੀਏ ਅਤੇ ਕੁਝ ਵਿਚਾਰ ਵੀ ਸਾਂਝੇ ਕਰ ਸਕੀਏ ਅਤੇ ਸੇਵਾ ਵੀ ਕਰ ਸਕੀਏ। ਅਤੇ ਅਸੀਂ ਸਭ ਤੋਂ ਪਹਿਲਾਂ ਤਾਂ ਜਿੱਦਾਂ ਨਾ ਕਿ ਜਿਹੜੇ ਸਾਡੇ ਬਜ਼ੁਰਗ ਹੈਗੇ ਆ ਜਿਹੜੇ ਜਿਨ੍ਹਾਂ ਨੇ ਇਸ ਬਾਰੇ ਸੋਚਿਆ, ਅਸੀਂ ਉਹਨਾਂ ਨੂੰ ਸਲੂਟ ਕਰਦੇ ਹੈਗੇ ਹਾਂ, ਉਹਨਾਂ ਦਾ ਧੰਨਵਾਦ ਕਰਦੇ ਹੈਗੇ ਕਿ ਉਹਨਾਂ ਨੇ ਇੱਕ ਔਰਗਨਾਈਜ਼ ਹੋਣ ਦਾ ਸਾਨੂੰ ਤਰੀਕਾ ਦਿੱਤਾ। ਅਤੇ ਜਿਹੜੀ 40ਵੀਂ ਐਨੀਵਰਸਰੀ ਰੱਖਣ ਦਾ ਇਹੀ ਮਕਸਦ ਹੈਗਾ ਕਿ ਜੋ ਸਾਡੇ ਬਜ਼ੁਰਗਾਂ ਨੇ ਕੀਤਾ ਅਸੀਂ ਉਹਨਾਂ ਦਾ ਧੰਨਵਾਦ ਕਰੀਏ, ਇਹ ਵੱਡਾ ਹੈਗਾ। ਕਿਉਂਕਿ ਜੇਕਰ ਬਜ਼ੁਰਗਾਂ ਦਾ ਅਸੀਂ ਧੰਨਵਾਦ ਨਹੀਂ ਕਰਦੇ ਤਾਂ ਸਾਨੂੰ ਔਰਗਨਾਈਜ਼ ਹੋਣ ਦੇ ਵਿੱਚ ਮੁਸ਼ਕਲ ਹੋ ਜਾਣੀ ਸੀ, ਅਤੇ ਅਸੀਂ ਤਹਿ ਦਿਲ ਉਹਨਾਂ ਦਾ ਧੰਨਵਾਦ ਕਰਦੇ ਹੈਗੇ ਹਾਂ। ਕੁਝ ਜੋ ਐਕਟੀਵਿਟੀਜ਼ ਹੈਗੀਆਂ इस प्रोग्राम के करन दे विच उहदे वर्कआउट हो रहा है, तुहानू डिटेल जिहड़ी हैगी आ बहुत जल्दी मिलेगी। पर तीन जिहड़ियां एक्टिविटीज़ असीं हाईलाइट करनी चाहुंदे अज दी प्रेस कॉन्फ्रेंस दे विच, उह इह हैगी कि स्पोर्ट्स की टूरनामेंट रखी जा रही हैगी आ जो कि ऐतवार नूं सितंबर 11 नूं बर्नवी दे विच होएगी कम्यूनिटी सेंटर दे विच। उह साडे प्रधान साहब उहनां दी सोच हैगी आ कि जिद्दां ओलंपिक शुरू होईआं सीगीआं ਇੱਕ ਸਪੋਰਟਸ ਇੱਕ ਇਹੋ ਜਿਹੀ ਗੇਮ ਹੈਗੀ ਹੈ ਐਕਟੀਵਿਟੀ ਹੈਗੀ ਆ ਜਿਹਦੇ ਨਾਲ ਤੁਹਾਡੇ ਜਿੱਦਾਂ ਮੈਂ ਕਿ ਵੀ ਪਿਆਰ ਸਾਂਝੀ ਵਾਰਤਾ ਵੱਧ ਸਕਦੀ ਹੈਗੀ ਹੈ। ਅਤੇ ਜਦੋਂ ਵੀ ਇਹਨਾਂ ਦਾ ਮੌਕਾ ਲੱਗਦਾ ਇਹ ਕੋਸ਼ਿਸ਼ ਕਰਦੇ ਹਾਂ ਕਿ ਆਪਾਂ ਸਪੋਰਟਸ ਦੇ ਨਾਲ ਨਾਲ ਆਪਾਂ ਹੋਰ ਜਿਹੜੇ ਐਕਟੀਵਿਟੀਜ਼ ਕਰਦੇ ਹਾਂ ਉਹਨਾਂ ਨਾਲ ਨਾਲ ਸਪੋਰਟਸ ਦੇ ਨਾਲ ਵੀ ਕਰੀਏ, ਇਹਦੇ ਨਾਲ ਯੂਥ ਵੀ ਇਨਵਾਲਵ ਹੁੰਦਾ ਹੈਗਾ। ਅਤੇ ਉਹ ਸਤੰਬਰ 11 ਨੂੰ ਐਕਟੀਵਿਟੀ ਹੋਏਗੀ, ਉਹਦੇ ਬਾਰੇ ਹੋਰ ਜਾਣਕਾਰੀ ਵੀ ਤੁਹਾਨੂੰ ਦਿੱਤੀ ਜਾਏਗੀ। ਦੂਸਰੀ ਗੱਲ ਇਹ ਕਹਿਣੀ ਸ਼ੇਅਰ ਕਰਨੀ ਚਾਹੁੰਦਾ ਹੈ ਚਾਹੁੰਦੇ ਹੈਗੇ ਹਾਂ ਕਿ ਮੈਨੇਜਮੈਂਟ ਕਮੇਟੀ ਸੋਚ ਰਹੀ ਹੈਗੀ ਇੱਕ ਸੁਵਨੀਅਰ ਐਡੀਸ਼ਨ ਪਬਲਿਸ਼ ਕੀਤਾ ਜਾਵੇ, ਅਤੇ ਜਿਸ ਦੇ ਵਿੱਚ ਜੋ ਹਿਸਟਰੀ ਹੈਗੀ ਆ ਜਾਂ ਸਾਡੇ ਬਜ਼ੁਰਗ ਹੈਗੇ ਜਿਨ੍ਹਾਂ ਦੀਆਂ ਫੋਟੋਆਂ ਹੈਗੀਆਂ ਤਾਂ ਕਿ ਜਿਹੜੀ ਹੈਰੀਟੇਜ ਆ ਉਹਨੂੰ ਵੀ ਆਪਾਂ ਕੈਪਚਰ ਕੀਤਾ ਜਾਵੇ। ਉਹ ਇੱਕ ਸੁਵਨੀਅਰ 'ਤੇ ਕੰਮ ਸ਼ੁਰੂ ਹੋ ਰਿਹਾ ਹੈਗਾ ਅਤੇ ਉਹ ਕੀਤੀ ਜਾਏਗੀ, ਅਤੇ ਨਾਲ ਨਾਲ ਇਹਨਾਂ ਨੇ ਕੁਝ ਡਾਕੂਮੈਂਟਰੀ ਬਣਾਉਣ ਦੇ ਲਈ ਇੰਟਰਵਿਊ ਸ਼ੁਰੂ ਕੀਤੀਆਂ ਹੈਗੀਆਂ
ਤੇ ਉਹ ਵੀ ਚੱਲ ਰਹੀਆਂ ਹੈਗੀਆਂ ਇੱਕ ਵੀਡੀਓ ਡਾਕੂਮੈਂਟਰੀ ਵੀ ਬਣਾਉਣੀ ਹੈਗੀ ਆ ਤੇ ਫਿਰ ਜਿਹੜਾ ਤੀਸਰੀ ਗੱਲ ਹੈਗੀ ਆ ਜਿਹੜੀ ਮੇਰੇ ਖਿਆਲ ਇੱਕ ਮੁੱਖ ਗੱਲ ਹੋਏਗੀ ਉਹ ਹੈਗੀ ਕਿ ਕਾਫੀ ਅਰਸੇ ਤੋਂ ਇਸ ਤਰ੍ਹਾਂ ਮਹਿਸੂਸ ਹੋ ਰਿਹਾ ਸੀ ਕਿ ਜਿਸ ਤਰ੍ਹਾਂ ਪਾਪੂਲੇਸ਼ਨ ਆਪਣੀ ਵੱਧ ਰਹੀ ਹੈਗੀ ਸਾਰੇ ਪਾਸੇ ਤੇ ਗੁਰੂ ਘਰ ਦੀ ਦੀਆਂ ਲੋੜਾਂ ਵੀ ਵੱਧ ਰਹੀਆਂ ਹੈਗੀਆਂ ਤੇ ਉਸ ਹਿਸਾਬ ਦੇ ਨਾਲ ਜਿਹਦਾ ਕਿ ਇਹਨਾਂ ਨੇ ਸੋਚਿਆ ਕਿ ਜਿਹੜੀ ਐਗਜਿਸਟਿੰਗ ਜਗ੍ਹਾ ਹੈਗੀ ਆ ਜਿਲੀ ਐਵਨਿਊ ਤੇ ਉੱਥੇ ਜਿਹਦਾ ਕਿ ਗੁਰੂ ਘਰ ਦੇ ਕਮਿਊਨਿਟੀ ਸੈਂਟਰ ਮਲਟੀਪਰਪਸ ਕੰਪਲੈਕਸ ਇੱਕ ਬਣਾਇਆ ਜਾਵੇ ਜਿੱਥੇ ਸਾਨੂੰ ਧਾਰਮਿਕ ਖਿਆਲਾਂ ਦੇ ਨਾਲ ਨਾਲ ਅਸੀਂ ਹੋਰ ਜਿਹੜੀਆਂ ਕਮਿਊਨਿਟੀ ਦੀਆਂ ਸਰਵਿਸਿਸ ਹੈਗੀਆਂ ਉਹਦੇ ਬਾਰੇ ਵੀ ਧਿਆਨ ਦੇ ਦਿੱਤਾ ਜਾਵੇ ਤੇ ਜਿਹੜਾ ਚੌਥਾ ਐਕਟੀਵਿਟੀ ਹੈਗੀ ਆ ਉਹ ਹੈ ਕਿ ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਕਿ ਡੈਮੋਗ੍ਰਾਫਿਕ ਦੇ ਵਿੱਚ ਜਿਹੜੀ ਸੀਨੀਅਰਸ ਦੀ ਪਾਪੂਲੇਸ਼ਨ ਹੈਗੀ ਉਹ ਵਧਦੀ ਜਾ ਰਹੀ ਹੈ ਤੇ ਸੀਨੀਅਰਸ ਦੇ ਨਾਲ ਨਾਲ ਜਿੱਦਾਂ ਪਾਪੂਲੇਸ਼ਨ ਵੱਧਦੀ ਹੈ ਤੇ ਉਹਨਾਂ ਨੂੰ ਐਕਸੈਸਬਿਲਟੀ ਦੇ ਇਸ਼ੂਜ਼ ਵੀ ਕਾਫੀ ਵੀ ਆਉਂਦੇ ਹੈਗੇ ਆ ਤੇ ਕਈ ਦਫਾ ਸੀਨੀਅਰ ਜਿਹੜੇ ਹੈਗੇ ਉਹ ਆਈਸੋਲੇਸ਼ਨ 'ਚ ਹੋ ਜਾਂਦੇ ਆ ਕਿਉਂਕਿ ਸਾਰੇ ਬੰਦੇ ਬਿਜ਼ੀ ਹੈਗੇ ਆ ਤੇ ਇਹਨਾਂ ਦੀ ਸੋਚ ਹੈਗੀ ਕਿ ਇੱਕ ਸੀਨੀਅਰਸ ਦੇ ਲਈ ਵੀ ਇੱਕ ਤਰ੍ਹਾਂ ਦਾ ਪ੍ਰੋਗਰਾਮ ਕੀਤਾ ਜਾਵੇ ਤਾਂ ਕਿ ਸੀਨੀਅਰ ਜਿਹੜੇ ਹੈਗੇ ਆ ਉਹ ਇੱਕ ਦੂਜੇ ਦੇ ਨਾਲ ਨਾਲ ਮਿਲਣ ਦੇ ਨਾਲ ਨਾਲ ਬਾਹਰ ਆਊਟਿੰਗ ਤੇ ਵੀ ਆਊਟਿੰਗ 'ਤੇ ਜਾ ਸਕਣ ਤਾਂ ਕਿ ਜੇਕਰ ਮਿਲਣਗੇ ਤੇ ਉਹਨਾਂ ਦੀਆਂ ਸਿਹਤਾਂ ਦੇ ਵੱਲ ਵੀ ਧਿਆਨ ਦਿੱਤਾ ਜਾਏਗਾ ਅਤੇ ਜਿਹੜੇ ਹੈਲਥ ਕੇਅਰ ਪ੍ਰੋਵਾਈਡਰਸ ਹੈਗੇ ਆ ਉਹਨਾਂ ਨੂੰ ਵੀ ਸੱਦਿਆ ਜਾਏਗਾ ਇਹ ਜਿਹੜੀ ਕੁਝ ਜਿਹੜੀਆਂ ਮੈਂ ਗੱਲਾਂ ਤੁਹਾਨੂੰ ਦੱਸੀਆਂ ਉਹ ਅਸੀਂ ਜਿੱਦਾਂ ਕਿ ਵੀ ਪ੍ਰੈਸ ਰਿਲੀਜ਼ ਦੇ ਵਿੱਚ ਤਿਆਰ ਕੀਤੀਆਂ ਹੈਗੀਆਂ ਅਤੇ ਅਸੀਂ ਰਿਲੀਜ਼ ਨਹੀਂ ਅਜੇ ਕੀਤੀਆਂ ਅਤੇ ਚਾਹੁੰਦੇ ਸੀ ਕਿ ਇਸ ਕਾਨਫਰੰਸ ਤੋਂ ਬਾਅਦ ਦੇ ਵਿੱਚ ਕੀਤੀਆਂ ਜਾਣ ਅਤੇ ਉਹ ਮੇਰਾ ਖਿਆਲ ਨਾਲ ਸਾਡੇ ਮੀਡੀਆ ਕੋਆਰਡੀਨੇਟਰ ਮਿਸਟਰ ਰਤਨ ਜੀ ਗਿੱਲ ਸਾਹਿਬ ਉਹਨਾਂ ਨੂੰ ਸ਼ੇਅਰ ਕਰ ਦੇਣਗੇ ਅਤੇ ਤੁਸੀਂ ਆਪਣੇ ਮੈਂਬਰਾਂ ਦੇ ਨਾਲ ਸਾਡੀ ਰਿਕੁਐਸਟ ਹੈਗੀ ਆ ਤੁਸੀਂ ਸ਼ੇਅਰ ਕਰ ਦਈਓ ਅਤੇ ਜੇਕਰ ਅਸੀਂ ਵੀ ਹੋਰ ਕਿਸੇ ਨੂੰ ਸ਼ੇਅਰ ਕਰਨੀਆਂ ਹੋਣ ਤਾਂ ਅਸੀਂ ਉਹ ਕਰ ਸਕਾਂਗੇ ਮੇਰੇ ਖਿਆਲ ਦੇ ਵਿੱਚ ਪ੍ਰਧਾਨ ਜੀ ਇਹ ਹਾਈਲਾਈਟਸ ਹੈਗੀਆਂ ਆਪਾਂ ਗੱਲਾਂ ਤਾਂ ਕਰਨੀਆਂ ਤਾਂ ਹੋਰ ਵੀ ਬਹੁਤ ਕੁਝ ਵੀ ਕਰ ਸਕਦੇ ਹਾਂ ਪਰ ਜਿਹੜਾ ਜਿੱਦਾਂ ਨਾ ਕਿ ਮੇਨ ਐਕਟੀਵਿਟੀਜ਼ ਜਿਨ੍ਹਾਂ 'ਤੇ ਫੋਕਸ ਇਸ ਵੇਲੇ ਹੋ ਰਿਹਾ ਹੈਗਾ ਇਹ ਕੁਝ ਗੱਲਾਂ ਸੀਗੀਆਂ ਅਤੇ ਦੂਸਰੀ ਗੱਲ ਇਹ ਵੀ ਮੈਂ ਕਹਿਣੀ ਚਾਹਾਂਗਾ ਕਿ 40 ਸਾਲਾਂ ਦੇ ਵਿੱਚ ਜੇਕਰ ਅਸੀਂ ਦੇਖਿਆ ਅਤੇ ਇੱਕ ਬਹੁਤ ਵਧੀਆ ਗੱਲ ਹੋਈ ਹੈਗੀ ਆ ਅਤੇ ਜੋ ਅਸੀਂ ਸੁਣਦੇ ਵਿੱਚ ਆ ਰਹੇ ਹਾਂ 40 ਸਾਲਾਂ ਦੇ ਵਿੱਚ ਗੈਪ ਕਮਿਊਨਿਟੀਆਂ ਦੇ ਵਿੱਚ ਕਾਫੀ ਸੀਗਾ ਅਤੇ ਕਿਸੇ ਇੱਕ ਲੈਵਲ 'ਤੇ ਪਰ ਜੇਕਰ ਅਸੀਂ ਹੁਣ ਦੇਖਦੇ ਹੈਗੇ ਉਹ ਗੈਪ ਕਾਫੀ ਘਟਿਆ ਹੈਗਾ ਉਸ ਦੇ ਵਿੱਚ ਅਸੀਂ ਇਹਦਾ ਨਾ ਕਿ ਵੀ ਮੀਡੀਆ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦੇ ਹਾਂ ਕਿਉਂਕਿ ਜਿੱਦਾਂ ਤੁਸੀਂ ਅੱਜ ਆਏ ਹੈਗੇ ਆ ਤੁਸੀਂ ਸਾਂਝੀ ਵਾਰਤਾ ਦੀ ਗੱਲ ਜਿਹੜੀ ਹੈਗੀ ਆ ਉਹ ਤੋਂ ਅਸੀਂ ਲੋਕਾਂ ਤੱਕ ਲਿਜਾ ਰਹੇ ਹੈਗੇ ਹਾਂ ਅਤੇ ਅਸੀਂ ਇਹਦਾ ਨਾ ਕਿ ਵੀ ਇਸ ਗੱਲ ਨੂੰ ਵੀ ਅਸੀਂ ਸੈਲੀਬ੍ਰੇਟ ਕਰ ਰਹੇ ਜਿੱਥੇ ਸਭਾ ਨੂੰ ਅਸੀਂ ਸੈਲੀਬ੍ਰੇਟ ਕਰਨਾ ਚਾਹੁੰਦੇ ਹਾਂ ਉੱਥੇ ਜਿਹੜੇ ਸਾਡੀ ਪਾਰਟਨਰ ਔਰਗਨਾਈਜੇਸ਼ਨ ਜਿਹੜੇ ਮੀਡੀਆ ਇੱਕ ਬਹੁਤ ਵੱਡੀ ਇੰਸਟੀਟਿਊਸ਼ਨ ਹੈਗੀ ਆ ਅਸੀਂ ਉਹਨਾਂ ਨੂੰ ਵੀ ਸੈਲੀਬ੍ਰੇਟ ਕਰਨਾ ਚਾਹੁੰਦੇ ਹਾਂ ਅਤੇ ਉਹਨਾਂ ਦਾ ਵੀ ਧੰਨਵਾਦ ਕਰਨਾ ਚਾਹੁੰਦੇ ਹਾਂ ਇਹਨਾਂ ਸ਼ਬਦਾਂ ਦੇ ਨਾਲ ਮੈਂ ਕਿਵਾਂ ਦਾ ਜਾਚਕ ਹੈਗਾ ਜੇਕਰ ਮੇਰੇ ਤੋਂ ਕੋਈ ਗੱਲ ਵੱਧ ਘੱਟ ਕਹਿ ਗਈ ਹੋਵੇ ਪ੍ਰਧਾਨ ਜੀ ਤੁਸੀਂ ਕੋਈ ਹੋਰ ਗੱਲ ਕਹਿਣੀ ਹੋਵੇ ਤਾਂ ਦੱਸ ਤਾਂ ਮੈਂ ਸੀਟ ਲੈ ਲਵਾਂਗਾ ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।